ਸਤਿ ਸ਼੍ਰੀ ਅਕਾਲ। ਸਾਂਝੇ ਚੁੱਲ੍ਹੇ 'ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਵਾਂਗੇ ਖਾਂਸੀ ਤੋਂ ਇੱਕ ਦਵਾਈ। ਇਹਦੇ ਲਈ ਥੋੜ੍ਹੇ ਲੌਂਗ ਲਏ ਆ, ਤੁਲਸੀ, ਇਲਾਇਚੀ ਛੋਟੀ, ਗੁੜ, ਅਜਵਾਇਣ ਅਤੇ ਸੁੰਡ ਅਤੇ ਦਾਲਚੀਨੀ, ਕਾਲੀ ਮਿਰਚ। ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਨੇ ਇੱਕ ਪਾਣੀ ਵਿੱਚ ਬੋਆਇਲ ਕਰਾਂਗੇ। ਇੱਕ ਗਲਾਸ, ਇੱਕ ਕੱਪ ਸਮਝ ਲਓ ਤੁਸੀਂ, ਮੈਂ ਪਾਣੀ ਦਾ ਪਾਇਆ। ਇਹਦੇ ਵਿੱਚ ਆਪਾਂ ਗਰਮ ਹੋ ਗਿਆ ਪਾਣੀ, ਇਹਦੇ ਵਿੱਚ ਗੁੜ ਪਾ ਲਿਆ ਆਪਾਂ ਨੇ। ਇੱਕ ਡਲੀ ਆ ਗੁੜ ਦੀ, ਕਿੰਨਾ ਹੋਊਗਾ ਇਹ? 50 ਗ੍ਰਾਮ ਗੁੜ ਹੋਊਗਾ। ਅਤੇ ਇਹਨੂੰ ਆਪਾਂ ਵਿੱਚ ਮਿਕਸ ਕਰਾਂਗੇ ਪਾਣੀ ਦੇ। ਪਾਣੀ ਆਪਾਂ ਨੇ ਇੱਕ ਗਲਾਸ ਜਿਹੜਾ ਲਿਆ ਵਾ, ਉਹ ਆਪਾਂ ਬੋਆਇਲ ਕਰ ਕੇ ਅੱਧਾ ਗਲਾਸ ਪਾਣੀ ਦਾ ਕਰਨਾ। ਆਪਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਬੋਆਇਲ ਕਰਨਾ। ਪਹਿਲਾਂ ਆਪਾਂ ਗੁੜ ਨੂੰ ਘੋਲਾਂਗੇ ਇਹਦੇ ਵਿੱਚ। ਹਾਂਜੀ, ਗੁੜ ਘੁਲ ਗਿਆ। ਹੁਣ ਆਪਾਂ ਜਿਹੜੀਆਂ ਚੀਜ਼ਾਂ ਸੀਗੀਆਂ ਆਪਣੀਆਂ, ਆਪਾਂ ਸਾਰੀਆਂ ਹੀ ਪਾਣੀ ਦੇ ਵਿੱਚ ਇਹਦੇ ਵਿੱਚ ਪਾ ਦੇਵਾਂਗੇ। ਇਹਨੂੰ ਚੀਜ਼ਾਂ ਆਪਾਂ ਪਾ ਦਿੱਤੀਆਂ ਸਾਰੀਆਂ। ਇਹਨੂੰ ਸਾਰੀ ਨੂੰ ਚੰਗੀ ਤਰ੍ਹਾਂ ਇਹਨਾਂ ਨੂੰ ਬੋਆਇਲ ਕਰਾਂਗੇ ਆਪਾਂ। ਇਹ ਜਿਹੜਾ ਮੈਂ ਇੱਕ ਅਦਰਕ ਲਿਆ ਵਾ, ਅਦਰਕ ਨੂੰ ਆਪਾਂ ਕੁੱਟ ਲਵਾਂਗੇ ਜੀ। ਛੋਟੇ ਛੋਟੇ ਪੀਸ ਕਰਕੇ ਆਪਾਂ ਇਹਦੇ ਵਿੱਚ ਕੁੱਟ ਲਵਾਂਗੇ। ਦਰੜ ਜਿਹਾ ਕਰ ਲਵਾਂਗੇ। ਜ਼ਿਆਦਾ ਕੁੱਟਣ ਦੀ ਵੀ ਜ਼ਿਆਦਾ ਜ਼ਰੂਰਤ ਨਹੀਂ ਗੀ, ਕਿਉਂਕਿ ਪਾਣੀ ਵਿੱਚ ਤਾਂ ਬੋਆਇਲ ਹੋ ਜਾਣਾ। ਇਹਦਾ ਜੋ ਸੱਤ ਹੋਊਗਾ ਉਹ ਪਾਣੀ ਦੇ ਵਿੱਚ ਹੀ ਜਾਣਾ। ਇਸ ਕਰਕੇ ਥੋੜ੍ਹਾ ਇਹਨੂੰ ਕੁੱਟ ਕੇ ਆਪਾਂ ਪਾਣੀ ਦੇ ਵਿੱਚ ਉਹਦੇ ਵਿੱਚ ਹੀ ਪਾ ਦੇਵਾਂਗੇ। ਉਹਨੂੰ ਵੀ ਆਪਾਂ ਬੋਆਇਲ ਕਰ ਲਾਂਗੇ ਇਹਨੂੰ ਵੀ। ਇਹ ਤਾਂ ਖਾਂਸੀ ਤੋਂ ਸਭ ਤੋਂ ਵਧੀਆ ਨੁਕਤਾ ਇਹ। ਖਾਂਸੀ, ਜ਼ੁਕਾਮ, ਰੇਸ਼ਾ, ਸਰਦੀਆਂ ਦੇ ਦਿਨ ਆ ਜੀ, ਹੁਣ ਹਰ ਇੱਕ ਨੂੰ ਹੀ ਖਾਂਸੀ ਜ਼ੁਕਾਮ ਹੋ ਹੀ ਜਾਂਦਾ ਤਕਰੀਬਨ। ਹੁਣ ਮੈਂ ਅਦਰਕ ਵੀ ਪਾ ਤਾ। ਇਹ ਉਨੀ ਦੇਰ ਤੱਕ ਆਪਾਂ ਬੋਆਇਲ ਕਰਨਾ ਇਹਨੂੰ, ਜਿੰਨੀ ਦੇਰ ਤੱਕ ਇਹ ਅੱਧਾ ਗਲਾਸ ਰਹਿ ਨਹੀਂ ਜਾਂਦਾ ਪਾਣੀ ਦਾ। ਇਹ ਤਾਂ ਘਰ ਵਿੱਚ ਤੁਸੀਂ ਉੱਦਾਂ ਵੀ ਬਣਾ ਕੇ ਰੱਖ ਲਵੋ। ਅਤੇ ਇੱਕ ਚਮਚ ਸ਼ਹਿਦ ਵਿੱਚ ਪਾ ਕੇ ਲੈ ਲਓ। ਖਾਂਸੀ, ਜ਼ੁਕਾਮ, ਗਲਾ ਦਰਦ ਸਾਰਾ ਹੀ ਖਤਮ ਹੋ ਜਾਊਗਾ। ਤੁਸੀਂ ਠੀਕ ਹੋਣਾ ਸ਼ੁਰੂ ਹੋ ਜਾਓਗੇ ਜਦੋਂ ਤੁਸੀਂ ਇਹ ਪੀਣਾ ਸ਼ੁਰੂ ਕਰਤਾ। ਹਾਂਜੀ, ਇਹਦੇ ਵਿੱਚ ਤੁਸੀਂ ਇੱਕ ਵੱਡੀ ਇਲਾਇਚੀ ਵੀ ਪਾ ਸਕਦੇ ਹੋ। ਵੱਡੀ ਇਲਾਇਚੀ ਆਪਾਂ ਨੇ ਪਾਈ ਨਹੀਂ ਹੈਗੀ, ਤੁਸੀਂ ਪਾ ਵੀ ਸਕਦੇ ਹੋ। ਹਾਂਜੀ, ਦੇਖੋ ਅੱਧਾ ਗਲਾਸ ਆਪਣਾ ਰਹਿ ਗਿਆ। ਹੁਣ ਕਿੰਨਾ ਬੋਆਇਲ ਹੋ ਗਿਆ ਇੱਕ ਗਲਾਸ ਤੋਂ, ਹੈ ਨਾ। ਅਤੇ ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਹੋਰ ਬੋਆਇਲ ਕਰਕੇ ਆਪਾਂ ਇਹਨੂੰ ਛਾਣ ਲਵਾਂਗੇ ਛਾਨਣੀ ਰਾਹੀਂ ਗਲਾਸ ਵਿੱਚ। ਅਤੇ ਇੱਕ ਚਮਚ ਤੁਸੀਂ ਇਹਦੇ ਵਿੱਚੋਂ ਲੈ ਸਕਦੇ ਹੋ। ਸ਼ਹਿਦ ਪਾ ਕੇ ਲੈ ਲਓ, ਚਾਹੇ ਉੱਦਾਂ ਹੀ ਲੈ ਲਓ ਤੁਸੀਂ। ਇੱਕ ਦਵਾਈ ਦੀ ਤਰ੍ਹਾਂ ਇਹ ਬਣ ਗਿਆ। ਹਾਂਜੀ, ਲਓ ਜੀ, ਹੁਣ ਆਪਣਾ ਇਹ ਬਣ ਕੇ ਤਿਆਰ ਆ ਜੀ। ਖਾਂਸੀ ਜ਼ੁਕਾਮ ਦੀ ਦਵਾਈ, ਗਲਾ ਦਰਦ, ਸਾਰਾ ਕੁਛ।
ਵੀ ਇਹ ਦਵਾਈ ਆਪਣੀ ਬਣ ਕੇ ਤਿਆਰ ਆ। ਤੁਸੀਂ ਵੀ ਆਪਣੇ ਘਰ ਵਿੱਚ ਇੱਦਾਂ ਹੀ ਬਣਾਇਓ। ਸਰਦੀਆਂ ਤੋਂ ਬਚੋ, ਸਰਦੀ ਆ ਰਹੀ ਆ। ਸਤਿ ਸ਼੍ਰੀ ਅਕਾਲ।